ਪੰਜਾਬ ਬਿਜਲੀ ਬੋਰਡ ਵੱਲੋਂ ਲੋਕਾਂ ਨੂੰ ਅਕਸਰ ਹੀ ਬਿਜਲੀ ਦੇ ਵੱਡੇ ਵੱਡੇ ਬਿੱਲਾਂ ਰਾਹੀਂ ਝਟਕੇ ਦਿੱਤੇ ਜਾਂਦੇ ਹਨ। ਇਸੇ ਤਰ੍ਹਾਂ ਦਾ ਹੀ ਇੱਕ ਝਟਕਾ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਵਿੱਚ ਰਹਿਣ ਵਾਲੇ ਵਿਅਕਤੀ ਨੂੰ ਲੱਗਾ, ਜਦੋਂ ਪੰਜਾਬ ਬਿਜਲੀ ਬੋਰਡ ਵੱਲੋਂ ਕਰੀਬ 90 ਲੱਖ ਦੇ ਕਰੀਬ ਬਿਜਲੀ ਦਾ ਬਿੱਲ ਉਸਦੇ ਘਰ ਭੇਜ ਦਿੱਤਾ ਗਿਆ। ਇਹ ਬਿੱਲ ਦੇਖ ਕੇ ਘਰ ਦਾ ਮਾਲਕ ਰਵੀ ਕੁਮਾਰ ਹੱਕਾ ਬੱਕਾ ਰਹਿ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਵੀ ਕੁਮਾਰ ਨੇ ਦੱਸਿਆ ਕਿ ਉਹਨਾਂ ਦਾ ਰੈਗੂਲਰ ਬਿੱਲ 15 ਤੋਂ 18 ਹਜ਼ਾਰ ਤੱਕ ਆਉਂਦਾ ਹੈ, ਪਰ ਇਸ ਵਾਰ ਇੰਨਾ ਬਿੱਲ ਦੇਖ ਕੇ ਉਹਨਾਂ ਨੂੰ ਵੱਡਾ ਝਟਕਾ ਲੱਗਾ ਹੈ। ਜਾਣਕਾਰੀ ਅਨੁਸਾਰ ਇਸ ਵਿਅਕਤੀ ਦੇ ਘਰ ਦੀ ਕੀਮਤ 35 ਕੁ ਲੱਖ ਰੁਪਏ ਹੈ, ਪਰ ਬਿਜਲੀ ਦਾ ਬਿੱਲ 90 ਲੱਖ ਰੁਪਏ ਆਉਣ ਨਾਲ ਸਭ ਲੋਕ ਹੈਰਾਨ ਹਨ। ਮੇਰਾ ਨਾਮ ਰਵੀ ਕੁਮਾਰ ਹੈ ਜੀ। ਤੇ ਕੁਮਾਰ ਜੀ, ਕੀ ਹੋਇਆ ਜਿਹੜਾ ਬਿੱਲ ਤੁਹਾਡਾ ਇੰਨਾ ਜ਼ਿਆਦਾ ਆਇਆ ਵਾ? ਕਿੰਨਾ ਬਿੱਲ ਆਇਆ ਪਹਿਲਾਂ, ਕਿੰਨਾ ਬਿੱਲ ਆਉਂਦਾ ਸੀ, ਕੀ ਤੁਸੀਂ, ਤੁਹਾਨੂੰ ਕੀ ਮਹਿਸੂਸ ਹੋਇਆ ਜਦੋਂ ਐਡਾ ਵੱਡਾ ਬਿੱਲ ਤੁਹਾਡਾ ਹੋਇਆ? ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂਗਾ, ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਹਾਂ, ਅਤੇ ਜਦੋਂ ਮੈਂ ਪਹਿਲਾਂ ਸਾਨੂੰ ਬਿੱਲ ਆਇਆ ਅਤੇ ਫਾਦਰ ਸਾਹਿਬ ਨੂੰ ਪਹਿਲਾਂ ਸਮਝ ਨਹੀਂ ਲੱਗੀ, ਉਹਨਾਂ ਨੇ ਸਮਝਿਆ ਕਿਤੇ ਕੋਈ 90 ਕੁ ਹਜ਼ਾਰ ਦਾ ਬਿੱਲ ਆਇਆ, 90 ਹਜ਼ਾਰ ਦਾ। ਜਦੋਂ ਉਹਨਾਂ ਨੇ ਮੈਨੂੰ ਚੈੱਕ ਕਰਾਇਆ, ਮੈਂ ਕਹਿੰਦਾ ਜੀ ਇਹ ਤਾਂ 99,51,000 ਅਤੇ 180 ਰੁਪਏ ਦਾ ਬਿੱਲ ਹੈ। ਉਹ ਸੁਣ ਕੇ ਬੜੇ ਸ਼ੌਕਡ ਹੋ ਗਏ ਇੱਕਦਮ ਹੀ, ਅਤੇ ਮੈਂ ਉਹਨਾਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਪਿਤਾ ਜੀ ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ ਹੈਗੀ, ਆਪਾਂ ਕਿਸੇ ਨਾਲ ਗੱਲ ਕਰਦੇ ਹਾਂ। ਅਜੇ ਤੱਕ ਕੋਈ ਬਿਜਲੀ ਵਿਭਾਗ ਦੇ ਕਰਮਚਾਰੀ ਕੋਲ ਕਿਸੇ ਕੋਲ ਗਏ, ਉਹਨਾਂ ਨੇ ਕੋਈ ਸਾਡਾ ਇੰਨਾ ਸਾਥ ਨਹੀਂ ਦਿੱਤਾ। ਇਹ ਜੋ ਕੁਝ ਵੀ ਹੈਗਾ ਵਾ, ਜੇ ਪਰਿਵਾਰ ਨੂੰ ਮੇਰੇ ਨੂੰ ਕੁਝ ਹੁੰਦਾ ਵਾ ਜਾਂ ਜਿਸ ਤਰ੍ਹਾਂ ਇਹ ਲੋਕਾਂ ਨਾਲ ਇਸ ਤਰ੍ਹਾਂ ਕਰਦੇ ਪਏ ਨੇ, ਉਹਦਾ ਜ਼ਿੰਮੇਵਾਰ ਜਿਹੜਾ ਵਾ ਉਹ ਬਿਜਲੀ ਮਹਿਕਮਾ ਹੋਵੇਗਾ। ਕੋਈ ਵੀ ਤੁਸੀਂ ਆਹ ਦੇਖ ਸਕਦੇ ਹੋ, 99,51,180 ਰੁਪਈਏ ਬਿੱਲ ਆ, ਅਤੇ ਮੇਰਾ ਘਰ ਜਿਹੜਾ ਉਹ ਸਿੰਗਲ ਡਬਲ ਪੋਰਸ਼ਨ ਹੈ ਅਤੇ ਇੱਕੋ ਰੂਮ ਦੇ ਵਿੱਚ ਏ ਸੀ ਲੱਗਾ ਏ, ਉਹ ਵੀ ਅਸੀਂ ਰਾਤ ਨੂੰ ਆ ਕੇ ਛੱਡਣਾ ਹੁੰਦਾ, ਬੱਚਿਆਂ ਨੂੰ ਗਰਮੀ ਹੈ। ਉਸ ਤੋਂ ਪਹਿਲਾਂ 15 ਤੋਂ 18 ਹਜ਼ਾਰ ਦੀ ਰੇਂਜ ਦੇ ਵਿੱਚ ਬਿੱਲ ਆਉਂਦਾ ਸੀ। ਆ ਤੁਸੀਂ ਦੇ ਸਕਦੇ ਹੋ ਮੈਂ ਕਿਸੇ ਨੂੰ ਕਿਹਾ ਸੀ, ਉੱਥੇ ਮੁੰਡਾ ਪ੍ਰਾਈਵੇਟ ਲੱਗਾ ਸੀ, ਉਹਨੂੰ ਮੈਂ ਕਿਹਾ ਸੀ, ਉਹ ਕਹਿੰਦਾ ਸੀ ਮੈਂ ਠੀਕ ਕਰਵਾ ਦਿਆਂਗਾ, ਪਰ ਮੈਨੂੰ ਲੱਗਦਾ ਨਹੀਂ ਹੈ ਕਿ ਹੋਏਗਾ। ਜੇ ਉਹ ਜੁਰਮਾਨੇ ਦੇ ਨਾਲ ਕਰਦੇ ਨੇ ਫਿਰ ਬੰਦਾ ਜੇ 91,30,204 ਰੁਪਈਏ। ਡਿਮਾਂਡ ਮੇਰੀ ਇਹੀ ਹੈ ਜੀ ਕਿ ਬਿੱਲ ਨੂੰ ਠੀਕ ਕੀਤਾ ਜਾਵੇ, ਜਿਹੜੀ ਮੇਰੀ ਐਕਚੁਅਲ ਰੀਡਿੰਗ ਜਿਹੜੀ ਮੇਰੀ ਚੱਲੀ ਆ, ਠੀਕ ਹੈ ਜੀ, ਮੇਰੀ ਜਿਹੜੀ ਐਕਚੁਅਲ ਰੀਡਿੰਗ ਚੱਲੀ ਉਹਦੇ ਮੁਤਾਬਕ, ਜਿਹੜਾ ਪਹਿਲਾਂ ਜਿਸ ਤਰ੍ਹਾਂ ਮੈਨੂੰ ਬਿੱਲ ਆਉਂਦਾ ਸੀ 10 ਤੋਂ 15 ਹਜ਼ਾਰ ਦੀ ਰੇਂਜ 'ਚ ਜਿਹੜਾ ਅਸੀਂ ਭਰਦੇ ਹਾਂ, ਉਹਦੇ ਅਕੋਰਡਿੰਗਲੀ ਮੈਨੂੰ ਆਉਣਾ ਚਾਹੀਦਾ ਵਾ। ਇਸ ਤਰ੍ਹਾਂ ਦੇ ਝਟਕੇ ਨਾ ਦੇਣ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਕਿਸੇ ਨੂੰ ਵੀ ਕੁਝ ਵੀ ਹੋ ਸਕਦਾ ਵਾ। ਜਿਹੜਾ ਐਕਚੁਅਲ ਅਮਾਊਂਟ ਹੈ ਜਿਹੜੀ, ਹੁਣ ਉਹੀ ਪੜ੍ਹਨ ਦੇ ਵਿੱਚ ਮੁਸ਼ਕਲ ਹੋ ਰਹੀ ਆ, ਮੇਰੇ ਪਾਪਾ ਨੂੰ ਪੜ੍ਹਨ 'ਚ ਮੁਸ਼ਕਲ ਹੋਈ ਆ, ਉਹ ਤਾਂ ਚਲੋ ਥੋੜ੍ਹਾ ਜਿਹਾ ਮੈਂ ਪੜ੍ਹਿਆ ਵਾਂ ਅਤੇ ਮੈਂ ਉਹਨਾਂ ਨੂੰ ਦੱਸਿਆ ਐਕਚੁਅਲ ਅਮਾਊਂਟ ਕੀ ਹੈਗੀ ਹੈ ਬਿੱਲ ਦੀ। ਨਹੀਂ ਜੀ, ਮੈਂ ਤੇ ਇਹੋ ਜਿਹੀ ਤਾਂ ਕੋਈ ਅਜੇ ਕੋਈ ਗੱਲ ਨਹੀਂ ਹੋਈ ਆ, ਬਾਕੀ ਮੈਂ ਤੇ ਚਾਹੁੰਦਾ ਵਾ ਕਿ ਇਹਦਾ ਮੈਂ ਕੇਸ ਲਾ ਪੁੱਟ ਅਪ ਕਰਾਂਗਾ ਕੋਰਟ ਦੇ ਵਿੱਚ ਤੇ ਕਾਨੂੰਨੀ ਕਾਰਵਾਈ ਕਰਾਂਗਾ ਜੀ।